ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਅੱਜ ਆਪਾਂ ਤੁਹਾਨੂੰ ਜਿਗ-ਜੈਗ ਚੇਨ ਸਟਿਚ ਬਣਾਉਣੀ ਸਿਖਾਵਾਂਗੇ। ਉਸ ਵਾਸਤੇ ਆਪਾਂ ਨੇ ਸੂਈ ਇੱਕ ਵਾਰ ਰਾਈਟ ਸਾਈਡ 'ਤੇ ਕੱਢ ਕੇ ਚੇਨ ਬਣਾ ਲੈਣੀ ਆ। ਫਿਰ ਚੇਨ ਦੇ ਵਿਚਾਲੋਂ ਸੂਈ ਪਾ ਕੇ ਲੈਫਟ ਸਾਈਡ ਵੱਲ ਇਸ ਤਰੀਕੇ ਨਾਲ ਸੂਈ ਕੱਢ ਕੇ ਅੱਗੋਂ ਦੀ ਧਾਗਾ ਕਰ ਲੈਣਾ ਅਤੇ ਇੱਧਰ ਨੂੰ ਚੇਨ ਬਣਾ ਲੈਣੀ ਆ। ਇੱਦਾਂ ਹੀ ਰਿਪੀਟ ਕਰਨਾ। ਇਹ ਸਟਿਚ ਸੂਟਾਂ ਦੇ ਬਾਰਡਰ ਬਣਾਉਣ ਵਾਸਤੇ ਬਹੁਤ ਯੂਜ਼ਫੁੱਲ ਹੈ। ਬਾਕੀ ਆਪਾਂ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਤਿਆਰ ਕਰ ਸਕਦੇ ਹਾਂ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।